ਗੁਰੂ ਦਾਤਾਰਾ ਸਾਚੇ ਸਤ ਗੁਰੂ ਦਾਤਾਰਾ ਸਾਚੇ ਸਤ ਗੁਰੂ ਦਾਤਾਰਾ ਦਰਸ਼ਨ ਦੇਖ ਸਗਲ ਦੁੱਖ ਨਾਸੈ ਦਰਸ਼ਨ ਦੇਖ ਸਗਲ ਦੁੱਖ ਨਾਸੈ ਚਰਨ ਕਮਲ ਬਲਹਾਰਾ ਸਾਜੇ ਸਤ ਗੁਰੂ ਦਾਤਾਰਾ ਸਾਜੇ ਸਤ ਦਰਸ਼ਨ ਦੇਖ ਸਗਲ ਦੁੱਖ ਨਾਸੈ ਦਰਸ਼ਨ ਦੇਖ ਸਗਲ ਦੁੱਖ ਨਾਸੈ ਚਰਨ ਕਮਲ ਬਲਹਾਰਾ ਸਾਜੇ ਸਤ ਗੁਰੂ ਦਾਤਾਰਾ ਸਾਜੇ ਸਤ ਗੁਰੂ ਦਾਤਾਰਾ ਸਤ ਪਰਮੇਸ਼ਰ ਸਤ ਸਾਧ ਜਨ ਨੇ ਚਲ ਹਰ ਕਾ ਨਾ ਸਤ ਪਰਮੇਸ਼ਰ ਸਤ ਸਾਧ ਜਨ ਨੇ ਚਲ ਹਰ ਕਾ ਨਾ ਭਗਤ ਭਾਵਨੀ ਪਾਰ ਬ੍ਰਹਮ ਕੀ ਅਬ ਨਸੀ ਗੁਣਗਾਂ ਭਗਤ ਭਾਵਨੀ ਪਾਰ ਬ੍ਰਹਮ ਕੀ ਅਬ ਨਸੀ ਗੁਣਗਾਂ ਸਾਚੇ ਸਤ ਗੁਰੂ ਦਾਤਾਰਾ ਸਾਚੇ ਸਤ ਗੁਰੂ ਦਾਤਾਰਾ ਦਰਸ਼ਨ ਦੇਖ ਸਗਲ ਦੁੱਖ ਨਾਸੈ ਦਰਸ਼ਨ ਦੇਖ ਸਗਲ ਦੁੱਖ ਨਾਸੈ ਚਰਨ ਕਮਲ ਬਲਹਾਰਾ ਸਾਜੇ ਸਤ ਗੁਰੂ ਦਾਤਾਰਾ ਸਾਜੇ ਸਤ ਗੁਰੂ ਦਾਤਾਰਾ ਅਗਮ ਅਗੋਚਰ ਮਿਦ ਨਹੀਂ ਪਾਈਏ ਸਗਲ ਘਟਾ ਆਧਾਰ ਅਗਮ ਅਗੋਚਰ ਮਿਦ ਨਹੀਂ ਪਾਈਏ
सगल घटा आधार। नानक वाओ वाओ कहो ताको जाका अंत न पार। नानक वाओ वाओ कहो ताको जाका अंत न पार। साचे सतगुरु दातारा, साचे सतगुरु दातारा, दर्शन देत सगल दुख नासे, दर्शन देत सगल दुख नासे, चरण कमल बलहारा। साचे सतगुरु दातारा, साचे सतगुरु दातारा। एक गल कह के समाप्ति करिए। बाबा गुरमुख सिंह जी एक गल आप देने, ਮੈਨੂੰ ਆਪਣੇ ਗੁਰੂ 'ਤੇ ਬੜਾ ਹੀ ਮਾਣ ਹੈ, ਆਪਣੇ ਗੁਰੂ ਗ੍ਰੰਥ ਸਾਹਿਬ ਜੀ 'ਤੇ, ਕਿਉਂਕਿ ਜਿਤਨਾ ਰੱਬ ਵੱਡਾ ਉਤਨਾ ਗੁਰੂ ਗ੍ਰੰਥ ਸਾਹਿਬ ਵੱਡਾ। ਨਾ ਰੱਬ ਮਰਦਾ ਨਾ ਸੋਗ ਹੁੰਦਾ, ਅਤੇ ਗੁਰੂ ਗ੍ਰੰਥ ਸਾਹਿਬ ਵੀ ਸਦਾ ਜਿਉਂਦਾ ਜਾਗਦਾ ਸਾਡੇ ਸਾਹਮਣੇ ਹੈ। ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ। ਇੱਕ ਗੱਲ ਉਹ ਬੜੀ ਦਾਅਵੇ ਨਾਲ ਆਖਦੇ ਨੇ, ਕਹਿੰਦੇ ਨੇ ਅੱਜ ਦਾ ਸਾਧੂ ਐਸਾ ਹੈ ਜੋ ਕਿਸੇ ਦੇਵੀ ਅੱਗੇ ਬੈਠ ਜਾਏ ਤਾਂ ਹੋ ਸਕਦਾ ਵੇਸਵਾ ਬਣਾ ਦੇਵੇ, ਡਰ ਲੱਗਦੇ। ਪਰ ਗੁਰੂ ਗ੍ਰੰਥ ਸਾਹਿਬ ਇੱਕ ਐਸਾ ਸੰਤ ਹੈ, ਜੇ ਕੋਈ ਮੇਰੀ ਬੱਚੀ ਭੈਣ ਧੀ 2 ਘੰਟੇ ਇਸ ਕਮਰੇ ਵਿੱਚ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਕੇ ਬਾਹਰ ਨਿਕਲੇਗੀ, ਲੋਕੀ ਮੱਥਾ ਟੇਕਣਗੇ। ਧੰਨ ਹੈ ਦੇਵੀ ਤੂੰ, ਸਾਨੂੰ ਤੇਰੇ 'ਤੇ ਮਾਣ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰੇ, ਗੁਰੂ ਗ੍ਰੰਥ ਸਾਹਿਬ ਜੀ ਕੋਲ ਇਕੱਲੀ ਬੈਠੀ ਰਹੇ, ਸਾਨੂੰ ਮਾਣ ਹੋਵੇਗਾ ਉਸ ਬੱਚੀ ਦੇ ਉੱਤੇ। ਧੰਨ ਹੈ ਇਹ ਬੱਚੀ, ਇਸ ਦੇ ਉੱਤੇ ਸਾਨੂੰ ਫਖਰ ਹੈ। ਇਸ ਲਈ ਕਲਯੁਗ ਦੇ ਵਿੱਚ ਸਿਵਾਏ ਗੁਰੂ ਗ੍ਰੰਥ ਸਾਹਿਬ ਜੀ ਦੇ ਆਸਰੇ ਦੇ ਹੋਰ ਕਿਸੇ ਦਾ ਆਸਰਾ ਨਹੀਂ ਪਕੜਨਾ। ਜਿਸ ਦੇ ਦਰਸ਼ਨ ਕੀਤਿਆਂ ਠੰਡ ਪੈਂਦੀ ਹੈ, ਸਾਹਿਬ ਗੁਰੂ ਅਰਜਨ ਦੇਵ ਜੀ ਫਰਮਾਨ ਕਰਦੇ ਨੇ, ਆਓ ਇਹ ਤੁਕਾਂ ਪੜ੍ਹ ਕੇ ਸਮੇਂ ਸਿਰ ਸਮਾਪਤੀ। ਸਾਚੇ ਸਤਿਗੁਰੂ ਦਾਤਾਰਾ, ਸਾਚੇ ਸਤਿਗੁਰੂ ਦਾਤਾਰਾ, ਦਰਸ਼ਨ ਦੇਖ ਸਗਲ ਦੁੱਖ ਨਾਸੈ, ਦਰਸ਼ਨ ਦੇਖ ਸਗਲ ਦੁੱਖ ਨਾਸੈ, ਚਰਨ ਕਮਲ ਬਲਿਹਾਰਾ। ਸਾਚੇ ਸਤਿਗੁਰੂ ਦਾਤਾਰਾ।
ਸਾਚੇ ਸਤਿਗੁਰੂ ਦਾ ਤਾਰਾ। ਦਰਸ਼ਨ ਦੇਖ ਸਗਲ ਦੁੱਖ ਨਾਸੈ, ਦਰਸ਼ਨ ਦੇਖ ਸਗਲ ਦੁੱਖ ਨਾਸੈ, ਚਰਨ ਕਮਲ ਬਲਿਹਾਰਾ, ਸਾਚੇ ਸਤਿਗੁਰੂ ਦਾ ਤਾਰਾ, ਸਾਚੇ ਸਤਿਗੁਰੂ ਦਾ ਤਾਰਾ। ਇੱਕ ਦੋ ਗੱਲਾਂ ਜਿਨ੍ਹਾਂ ਦਾ ਸਿੱਖ ਆਮ ਸਵਾਲ ਕਰਦੇ ਨੇ ਉਹ ਮੈਂ ਭੁਲੇਖਾ ਦੂਰ ਕਰਦੇ ਹਾਂ। ਕਈ ਕਹਿੰਦੇ ਨੇ ਅਸੀਂ ਨਿਤਨੇਮ ਕਰੀਏ, ਪਾਠ ਕਰੀਏ, ਬਾਣੀ ਪੜ੍ਹੀਏ, ਸੱਚ ਬੋਲੀਏ, ਫਿਰ ਕਿਉਂ ਤੁਸੀਂ ਵਾਰ ਵਾਰ ਅੰਮ੍ਰਿਤ ਦੀ ਗੱਲ ਕਰਦੇ ਹੋ? ਹੈ ਤਾਂ ਸੱਚਾਈ ਦੀ ਗੱਲ, ਸੱਚਾਈ ਅਸੀਂ ਰੱਖਦੇ ਹਾਂ, ਜ਼ਰੂਰੀ ਨਹੀਂ ਹੈ ਕੋਈ ਅੰਮ੍ਰਿਤ ਛਕਣਾ, ਕਿਉਂ ਛਕੀਏ? ਤੇ ਮੈਂ ਇੱਕੋ ਹੀ ਗੱਲ ਦਾ ਜਵਾਬ ਦੇਣਾ, ਦੇਸ਼ ਦਾ ਰਾਸ਼ਟਰਪਤੀ ਹੋਵੇ ਭਾਵੇਂ ਚੁਣਿਆ ਹੋਇਆ ਹੋਵੇ, ਲੇਕਿਨ ਉਸ ਨੂੰ ਵੀ ਕਾਨੂੰਨ ਅਨੁਸਾਰ ਸਹੁੰ ਚੁੱਕਣੀ ਪੈਂਦੀ ਹੈ। ਜੇ ਉਹ ਆਖੇ ਸਭ ਕੁਛ ਠੀਕ ਹੈ, ਮੈਂ ਸੱਚ ਵੀ ਬੋਲਦਾ, ਦੁਨੀਆਂ ਦਾ ਚੁਣਿਆ ਹੋਇਆ ਵੀ ਹਾਂ, ਸਾਰਿਆਂ ਨੂੰ ਪਤਾ ਹੈ, ਫਿਰ ਕਿਉਂ ਸਹੁੰ ਚੁੱਕਾਂ? ਤੇ ਸੋਚਣ ਵਾਲੇ ਸੋਚਣ ਲੱਗ ਪੈਂਦੇ ਨੇ ਕੋਈ ਦਿਲ ਵਿੱਚ ਗਦਾਰੀ ਹੋਣੀ ਹੈ, ਸਹੁੰ ਕਿਉਂ ਨਹੀਂ ਚੁੱਕਦਾ? ਇਹ ਗੁਰੂ ਦੇ ਅੱਗੇ ਸਹੁੰ ਚੁੱਕਣ ਵਾਲੀ ਹੈ। ਦਾਤਾ ਤੂੰ ਮੇਰਾ ਬਣਿਆ, ਹੁਣ ਮੈਂ ਤੇਰਾ ਬਣਨਾ। ਪਰ ਕਈ ਇਹ ਕਹਿ ਦਿੰਦੇ ਨੇ ਨਾ ਨਿਭੇ ਫੇਰ, ਤੈਨੂੰ ਤਾਕਤ ਹੈ, ਤੂੰ ਨਿਭਾ ਸਕਦਾ ਹੈ ਗੁਰੂ ਦੇ ਨਾਲ? ਇੱਕ ਨਿੱਕੇ ਜਿਹੇ ਬੱਚੇ ਵਿੱਚ ਤਾਕਤ ਹੈ ਕਿ ਮਾਸਟਰ ਨਾਲ ਨਿਭ ਜਾਏ? ਇਹ ਮਾਸਟਰ ਦਾ ਕੰਮ ਹੁੰਦਾ, ਤੇਰਾ ਕੰਮ ਹੈ ਬੱਚੇ ਨੂੰ ਸਕੂਲ ਛੱਡ ਆਉਣਾ। ਅੱਗੋਂ ਮਾਸਟਰ ਬਾਹਾਂ ਪਕੜ ਲੈਂਦੇ, ਇਹ ਉਸਦਾ ਜ਼ਿੰਮਾ ਹੈ। ਮਨੁੱਖ ਦਾ ਕੰਮ ਹੈ ਟਿਕਟ ਲੈ ਕੇ ਬੈਠ ਜਾਏ ਬੱਸ ਦੇ ਵਿੱਚ, ਅੱਗੇ ਡਰਾਈਵਰ ਦਾ ਕੰਮ ਹੈ, ਆਪੇ ਲੈ ਜਾਏਗਾ, ਫਿਰ ਤੈਨੂੰ ਸੋਚਣ ਦੀ ਕੋਈ ਲੋੜ ਨਹੀਂ। ਪਰ ਕਿਸੇ ਵੇਲੇ ਭੁੱਲਾਂ ਹੋ ਜਾਂਦੀਆਂ ਹਨ, ਗਲਤੀਆਂ ਹੋ ਜਾਂਦੀਆਂ ਹਨ, ਉਸ ਮਨੁੱਖ ਤੋਂ ਕਈ ਗੁਣਾ ਉਹ ਸਿੱਖ ਚੰਗਾ ਰਹੇਗਾ ਜਿਸਨੇ ਬਿਲਕੁਲ ਛਕਿਆ ਹੀ ਨਹੀਂ। ਜਿਹੜਾ ਬੱਚਾ ਬਿਲਕੁਲ ਸਕੂਲ ਬੈਠਦਾ ਹੀ ਨਹੀਂ, ਸਕੂਲ ਦਾ ਮੂੰਹ ਤੱਕ ਨਹੀਂ ਵੇਖਦਾ, ਉਹਦੇ ਨਾਲੋਂ ਉਹ ਬੱਚਾ ਚੰਗਾ ਹੈ ਜੋ ਸਕੂਲ ਜਾਂਦਾ ਤੇ ਹੈ, ਭਾਵੇਂ ਕਿਸੇ ਵੇਲੇ ਫੇਲ ਹੋ ਜਾਂਦਾ, ਕਿਸੇ ਵੇਲੇ ਪੜ੍ਹਦਾ, ਕਿਸੇ ਵੇਲੇ ਖੇਡਦਾ। ਇਸ ਲਈ ਸਿੱਖ ਨੂੰ ਅੰਮ੍ਰਿਤਧਾਰੀ ਹੋਣਾ ਬਹੁਤ ਲਾਜ਼ਮੀ ਹੈ, ਬਹੁਤ ਲਾਜ਼ਮੀ ਹੈ, ਨਹੀਂ ਤਾਂ ਗੁਰੂ ਕਾ ਨਹੀਂ ਅਖਵਾ ਸਕਦਾ। ਤੋ ਗੁਰੂ ਕੀ ਸਾਧ ਸੰਗਤ, ਮੈਂ ਇਹ ਭੁਲੇਖਾ ਕੱਢਦੇ ਹਾਂ। ਕਈ ਇਹ ਵੀ ਕਹਿੰਦੇ ਨੇ ਫਿਰ ਭੁੱਲ ਹੋ ਜਾਏ, ਭੁੱਲ ਕਿਸ ਕੋਲੋਂ ਨਹੀਂ ਹੁੰਦੀ? ਜਦੋਂ ਭਲਵਾਨ ਅਖਾੜੇ ਵਿੱਚ ਉਤਰਦਾ, ਗੋਡੇ ਵੀ ਤੁੜਵਾਉਂਦਾ, ਗਿੱਟੇ ਵੀ ਤੁੜਵਾਉਂਦਾ, ਬਾਹਾਂ ਵੀ ਤੁੜਵਾਉਂਦਾ, ਬਹੁਤ ਉਹਨੂੰ ਸੱਟਾਂ ਵੀ ਲੱਗਦੀਆਂ ਨੇ, ਇਸੇ ਤਰ੍ਹਾਂ ਗੁਰੂ ਕੇ ਅੰਮ੍ਰਿਤਧਾਰੀ ਸਿੱਖ ਦੇ ਅੱਗੇ ਕਈ ਖੇਚਲਾਂ ਆਉਂਦੀਆਂ ਨੇ,
ਕਈ ਵਾਰੀ ਖਾਣ ਪੀਣ ਦੀ ਬਦਪਰਹਿਜੀ ਹੋ ਜਾਂਦੀ ਹੈ, ਕਈ ਵਾਰੀ ਕਕਾਰ ਰਹਿ ਜਾਂਦੇ, ਕਈ ਵਾਰੀ ਕੰਘਾ ਡਿੱਗ ਪੈਂਦੇ, ਕਈ ਵਾਰੀ ਕਿਰਪਾਨ ਪਾਣੀ ਭੁੱਲ ਜਾਂਦੀ ਹੈ। ਪਰ ਉਹਦੀ ਇਤਨੀ ਵਰੀ ਕਰਨ ਦੀ ਲੋੜ ਨਹੀਂ ਜਿਤਨਾ ਕਿ ਸਿੱਖ ਸੋਚਣ ਲੱਗ ਪਿਆ ਵੀ ਬੜਾ ਹੀ ਔਖਾ ਕੰਮ ਹੈ। ਨਹੀਂ, ਇਹ ਭੁੱਲਾਂ ਤਾਂ ਹੁੰਦੀਆਂ ਹੋਣਗੀਆਂ, ਜਦੋਂ ਤੇਰੇ ਦਿਲ ਵਿੱਚ ਪਸ਼ਚਾਤਾਪ ਆਏਗਾ ਅੱਜ ਮੇਰੇ ਕੋਲੋਂ ਭੁੱਲ ਹੋਈ ਹੈ ਅਤੇ ਮੈਂ ਸਹੀ ਗੱਲ ਆਖਦਾ, ਗੁਰੂ ਤੈਨੂੰ ਬਖਸ਼ ਦੇਵੇਗਾ, ਗੁਰੂ ਆਪ ਤੇਰੀਆਂ ਭੁੱਲਾਂ ਮਾਫ਼ ਕਰੇਗਾ। ਵੀ ਅੱਜ ਮੇਰੇ ਕੋਲੋਂ ਸਿਰ ਵਿੱਚ ਮੇਰੇ ਕੰਘਾ ਨਹੀਂ ਰਿਹਾ, ਅੱਜ ਮੇਰੇ ਤੋਂ ਬੜੀ ਭੁੱਲ ਹੋਈ ਹੈ, ਗੁਰਮੀ ਦੇ ਇਤਨਾ ਛੋਟੀ ਦਿਲ ਵਾਲਾ ਨਹੀਂ ਕਿ ਤੈਨੂੰ ਸਜ਼ਾ ਦੇ ਦੇਵੇ, ਤੂੰ ਆਪ ਆ ਕੇ ਅਰਦਾਸ ਕਰ, ਗੁਰੂ ਪਾਤਸ਼ਾਹ ਅੱਜ ਮੇਰੇ ਤੋਂ ਭੁੱਲ ਹੋ ਗਈ, ਮੇਰੀ ਸ੍ਰੀ ਸਾਹਿਬ ਰਹਿ ਗਈ, ਗੁਰੂ ਤੇਰੀ ਭੁੱਲ ਮਾਫ਼ ਕਰ ਦੇਵੇ। ਗੁਰੂ ਨਾਨਕ ਦਾ ਹਿਰਦਾ ਬਹੁਤ ਵੱਡਾ ਹੈ, ਗੁਰੂ ਕਲਗੀਧਰ ਜੀ ਦਾ ਹਿਰਦਾ ਬਹੁਤ ਵੱਡਾ ਹੈ। ਇਸ ਲਈ ਸਿੱਖ ਤੇਰਾ ਕੰਮ ਹੈ, ਤੂੰ ਗੁਰੂ ਵਾਲਾ ਬਣ ਕੇ ਗੁਰੂ ਦੀਆਂ ਖੁਸ਼ੀਆਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।